ਕਿਊਬਿਕ ਨੂੰ ਲੈ ਕੇ ਕਾਫੀ ਗੱਲਾਂ ਅੱਜ ਡੇਟ ਹੋ ਰਹੀਆਂ ਨੇ, ਖਾਸ ਤੌਰ ਤੇ ਕਿਊਬਿਕ ਦੀ GIC ਨੂੰ ਲੈ ਕੇ। ਇਹ ਸਾਰੀ ਗੱਲਬਾਤ ਕੀ ਆ ਕਿ ਕਿਊਬਿਕ ਦੇ ਵਿੱਚ GIC ਘਾਟਾ $15,000 ਹੀ ਆ ਸਿਰਫ, ਔਰ ਕਿਊਬਿਕ ਦੇ ਐਜੂਕੇਸ਼ਨ ਸਿਸਟਮ ਦੇ ਵਿੱਚ ਕੀ ਬਦਲਾਅ ਆਏ ਹੋਏ ਨੇ, ਕਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਅੱਜ ਡੇਟ 'ਚ ਕਿਊਬਿਕ 'ਚ ਜਾਣਾ ਚਾਹੀਦਾ ਵਾ, ਅਟੈਸਟੇਸ਼ਨ ਲੈਟਰ ਦੀ ਜੇ ਗੱਲ ਕਰੀਏ ਉੱਥੇ ਕੀ ਸਿਨੈਰੀਓ ਆ ਕਿਊਬਿਕ ਨੂੰ ਲੈ ਕੇ ਖਾਸ ਤੌਰ 'ਤੇ, ਅੱਜ ਸਾਰੀ ਗੱਲਬਾਤ ਮੈਂ ਇਸ ਵੀਡੀਓ 'ਚ ਇਸ ਟੋਪਿਕ 'ਤੇ ਕਰੂੰਗਾ। ਸਵਾਗਤ ਤੁਹਾਡਾ ਸਾਰਿਆਂ ਦਾ ਸਾਡੇ ਐਮਕਨ ਇਮੀਗ੍ਰੇਸ਼ਨ ਦੇ ਇਸ ਯੂਟਿਊਬ ਚੈਨਲ ਦੇ ਉੱਪਰ। ਮੇਰਾ ਨਾਮ ਪ੍ਰਿਥੀਪਾਲ ਸਿੰਘ ਗਿੱਲ, ਮੈਂ ਇੱਕ ਲਾਈਸੈਂਸ ਅਤੇ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹਾਂ। ਕਾਫੀ ਲੰਬੇ ਸਮੇਂ ਤੋਂ ਅਸੀਂ ਕੈਨੇਡਾ ਵੀਜ਼ਾ 'ਚ ਡੀਲ ਕਰ ਰਹੇ ਹਾਂ, ਕਿਊਬਿਕ ਦੇ ਵਿੱਚ ਵੀ ਸਾਡੀ ਕਾਫੀ ਮਹਾਰਤਾ ਹੈਗੀ ਹੈ। ਇੱਕ ਛੋਟੀ ਜਿਹੀ ਰਿਕੁਐਸਟ, ਇਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਸਾਡਾ ਯੂਟਿਊਬ ਚੈਨਲ ਤੁਸੀਂ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਪਹਿਲੀ ਵਾਰ ਸਾਡੇ ਚੈਨਲ 'ਤੇ ਆ ਰਹੇ ਹੋ, ਪਲੀਜ਼ ਸਬਸਕ੍ਰਾਈਬ ਕਰੋ। ਬਹੁਤ ਤਰ੍ਹਾਂ ਦੇ ਇਨਫੋਰਮੇਟਿਵ ਵੀਡੀਓਜ਼ ਅਸੀਂ ਇਸੇ ਪਲੇਟਫਾਰਮ 'ਤੇ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਕਿਊਬਿਕ ਨੂੰ ਲੈ ਕੇ ਕਾਫੀ ਗੱਲਾਂ ਜਿਹੜੀਆਂ ਜ਼ੋਰਾਂ ਸ਼ੋਰਾਂ ਨਾਲ ਹੋ ਰਹੀਆਂ ਨੇ, ਸਭ ਤੋਂ ਪਹਿਲੀ ਗੱਲ ਹੈਗੀ ਹੈ GIC ਨੂੰ ਲੈ ਕੇ, ਜਿੱਥੇ ਕਾਫੀ ਸਟੂਡੈਂਟ ਸਾਡੇ ਤੋਂ ਇਨਕੁਆਇਰੀ ਕਰਦੇ ਨੇ। ਸਾਡੇ ਕੋਲ ਅਜੇ ਡੇਟ 'ਚ ਵੀ ਕਾਫੀ ਸਟੂਡੈਂਟਸ ਨੇ ਜਿਹੜੇ ਕਿਊਬਿਕ 'ਚ ਰੈਗੂਲਰਲੀ ਜਾਂਦੇ ਨੇ। ਕਿਊਬਿਕ ਦੇ ਵਿੱਚ ਰੀਸੈਂਟਲੀ ਕਾਫੀ ਬਦਲਾਅ ਵੀ ਆਏ ਨੇ। ਸਭ ਤੋਂ ਪਹਿਲਾਂ ਜੇ ਬਦਲਾਅ ਦੀ ਗੱਲ ਕਰਾਂ, ਕਿਊਬਿਕ ਦੇ ਵਿੱਚ ਹੁਣ ਫਰੈਂਚ ਮੈਂਡੇਟਰੀ ਹੋ ਗਈ ਆ। ਅਗਰ ਤੁਸੀਂ ਫਰੈਂਚ ਦਾ B2 ਲੈਵਲ ਤੱਕ ਤੁਸੀਂ ਪੜ੍ਹਾਈ ਆਪਦੀ ਨਹੀਂ ਕਰਦੇ ਹੈਗੇ, ਤੁਸੀਂ ਐਡਮਿਸ਼ਨ ਤੁਹਾਨੂੰ ਕਾਲਜ ਦੇ ਵਿੱਚ ਮਿਲ ਜਾਊਗੀ, ਐਡਮਿਸ਼ਨ ਲੈ ਕੇ ਤੁਸੀਂ ਡਿਪਲੋਮਾ ਨਹੀਂ ਲੈ ਪਾਓਗੇ, ਜਾਂ ਯੂਨੀਵਰਸਿਟੀ 'ਚ ਕੋਈ ਅਗਰ ਤੁਸੀਂ ਗ੍ਰੈਜੂਏਸ਼ਨ ਕਰ ਰਹੇ ਹੋ ਜਾਂ ਪੋਸਟ ਗ੍ਰੈਜੂਏਸ਼ਨ ਕਰ ਰਹੇ ਹੋ, ਡਿਗਰੀ ਵੀ ਨਹੀਂ ਲੈ ਪਾਓਗੇ ਜਦ ਤੱਕ ਤੁਸੀਂ B2 ਲੈਵਲ ਦਾ ਫਰੈਂਚ ਦਾ ਟੈਸਟ ਕਲੀਅਰ ਨਹੀਂ ਕਰਦੇ। ਇਹ ਇੱਕ ਮੈਂਡੇਟਰੀ ਰਿਕੁਆਇਰਮੈਂਟ ਆ। ਹਾਂ, PR ਕਾਫੀ ਆਸਾਨ ਆ ਕਿਊਬਿਕ ਜੇ ਮੈਂ ਗੱਲ ਕਰਾਂ, ਇਨ ਕੰਪੈਰੀਜ਼ਨ ਟੂ ਅਦਰ ਪਾਰਟਸ ਆਫ ਕੈਨੇਡਾ। ਅਗਰ ਤੁਸੀਂ B2 ਲੈਵਲ ਤੱਕ ਦੀ ਫਰੈਂਚ ਕਰ ਲੈਂਦੇ ਹੋ ਤਾਂ ਤੁਹਾਨੂੰ ਪਰਮਨੈਂਟ ਰੈਜ਼ੀਡੈਂਸੀ ਲੈਣੀ ਵੀ ਕਿਊਬਿਕ ਦੇ ਵਿੱਚ ਬਹੁਤ ਸੌਖੀ ਹੋ ਜਾਂਦੀ ਆ। ਸੋ ਇੱਕ ਐਡਵਾਂਟੇਜ ਵੀ ਆ ਬਹੁਤ ਵੱਡਾ, ਪਰ ਨਾਲ ਦੀ ਨਾਲ ਇਹ ਜ਼ਰੂਰ ਆ ਕਿ ਕੋਈ ਵੀ ਸਟੂਡੈਂਟ ਇਹ ਭੁਲੇਖਾ ਲੈ ਕੇ ਕਿਊਬਿਕ 'ਚ ਨਾ ਜਾਵੇ ਕਿ ਅੱਜ ਦੀ ਡੇਟ 'ਚ ਮੈਂ ਜਿੱਦਾਂ ਪਹਿਲਾਂ ਆਪਾਂ ਕਿਊਬਿਕ ਜਾਂਦੇ ਹੁੰਦੇ ਸੀਗੇ, ਸਾਡੇ ਵੀ ਬਹੁਤ ਸਾਰੇ ਸਟੂਡੈਂਟ ਕੋਵਿਡ ਤੋਂ ਪਹਿਲਾਂ ਕਿਊਬਿਕ 'ਚ ਰੈਗੂਲਰ ਜਾਂਦੇ ਸੀਗੇ ਕਿ ਸਿਰਫ ਪੜ੍ਹਾਈ ਕਰਨ ਤੋਂ ਬਾਅਦ ਮੈਂ 3 ਸਾਲ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲ ਜਾਊਗਾ ਮੈਨੂੰ, ਔਰ ਉਸ ਤੋਂ ਬਾਅਦ ਮੈਂ ਕਿਤੇ ਹੋਰ ਮੂਵ ਕਰ ਸਕਦਾ। ਅੱਜ ਦੀ ਡੇਟ ਤੁਹਾਨੂੰ ਡਿਪਲੋਮਾ ਡਿਗਰੀ ਲੈਣ ਲਈ ਵੀ ਜਿਹੜਾ ਮੈਂ ਦੱਸਿਆ ਫਰੈਂਚ ਦਾ ਟੈਸਟ B2 ਲੈਵਲ ਤੱਕ ਦਾ ਕਰਨਾ ਜ਼ਰੂਰੀ ਆ। ਬਹੁਤ ਬੱਚੇ ਕਰ ਵੀ ਲੈਂਦੇ ਨੇ, ਸਾਡੇ ਕੋਲ ਵੀ ਸਟੂਡੈਂਟ ਜਾਂਦੇ ਨੇ ਜਿਹੜੇ ਕੌਨਫੀਡੈਂਟ ਨੇ। ਬਹੁਤ ਸਾਰੇ ਸਟੂਡੈਂਟ A2 ਲੈਵਲ ਦਾ ਐਗਜ਼ਾਮ ਇੰਡੀਆ 'ਚ ਹੀ ਕਲੀਅਰ ਕਰ ਜਾਂਦੇ ਨੇ, ਔਰ ਮੇਰੇ ਕੋਲ ਵੀ ਬਹੁਤ ਸਾਰੇ ਸਟੂਡੈਂਟ ਹੈਗੇ ਨੇ ਜਿਹੜੇ ਪਰਮਨੈਂਟਲੀ ਕਿਊਬਿਕ 'ਚ ਸੈਟਲ ਨੇ, ਜਿਨ੍ਹਾਂ ਨੇ ਅੱਜ ਤੋਂ 3-3, 4-4 ਸਾਲ ਪਹਿਲਾਂ ਜਦ ਇਹ ਰਿਕੁਆਇਰਮੈਂਟ ਨਹੀਂ ਵੀ ਸੀਗੀ, ਉਸ ਟਾਈਮ ਵੀ ਕਿਊਬਿਕ ਦੇ ਵਿੱਚ B2 ਲੈਵਲ ਦਾ ਫਰੈਂਚ ਦਾ ਟੈਸਟ ਪਾਸ ਕੀਤਾ ਔਰ ਈਜ਼ੀਲੀ ਉਹਨਾਂ ਨੇ PR ਹਾਸਲ ਕੀਤੀ ਹੈ। ਦੂਜੇ ਪਾਸੇ ਮੈਂ GIC ਦੀ ਗੱਲ ਕਰਾਂ, GIC ਦਾ ਇਹ ਭੁਲੇਖਾ ਵਾ 20,635 ਪੂਰੇ ਕੈਨੇਡਾ ਲਈ GIC ਅਨਾਊਂਸ ਹੋਈ ਹੈ ਫੈਡਰਲ ਗਵਰਨਮੈਂਟ ਵੱਲੋਂ। ਕਿਊਬਿਕ ਦੀ GIC ਉਹ ਘੱਟ ਨਹੀਂ ਹੈਗੀ। ਹਾਂ, ਕਿਊਬਿਕ ਗਵਰਨਮੈਂਟ ਜੋ ਕਹਿੰਦੀ ਹੈ, ਕਿਉਂਕਿ ਆਪਦਾ ਉਹਨਾਂ ਦਾ ਅਲੱਗ ਤੋਂ ਕਾਨੂੰਨ ਚੱਲਦਾ ਵਾ, ਉਹ ਇਹ ਕਹਿੰਦੇ ਨੇ ਕਿ ਸਾਨੂੰ ਜਿਹੜਾ ਮੈਕਸੀਮਮ ਲਿਵਿੰਗ ਐਕਸਪੈਂਸ ਚਾਹੀਦਾ ਵਾ 18 ਸਾਲ ਤੋਂ ਵੱਧ ਏਜ ਦੇ ਕਿਸੇ ਐਪਲੀਕੈਂਟ ਲਈ, ਉਹ $15,000 ਚਾਹੀਦੇ ਨੇ, ਉਹ $15,074 ਨੇ ਸ਼ਾਇਦ। ਸੋ ਉਹਨੂੰ ਘੁਮਾ ਫਰਾ ਕੇ ਬਹੁਤ ਸਾਰੇ ਕੰਸਲਟੈਂਟ ਕਹਿ ਰਹੇ ਨੇ ਕਿ ਤੁਹਾਨੂੰ GIC ਹੀ $15,000 ਪੇ ਕਰਨੀ ਪਊਗੀ। ਨਹੀਂ, GIC ਤੁਹਾਨੂੰ 20,635 ਹੀ ਪੇ ਕਰਨੀ ਪਊਗੀ ਅਗਰ ਤੁਸੀਂ ਆਪਦੀ ਫਾਈਲ SDS ਚਲਾਉਣਾ ਚਾਹੁੰਦੇ ਹੋ, ਕਿਉਂਕਿ ਉਹ GIC ਦਾ ਕਾਨੂੰਨ ਆ, ਉਹ ਫੈਡਰਲ ਗਵਰਨਮੈਂਟ ਦਾ ਕਾਨੂੰਨ ਆ, ਉਹ ਪ੍ਰੋਵਿੰਸ਼ਲ ਗਵਰਨਮੈਂਟ ਦਾ ਕਾਨੂੰਨ ਨਹੀਂ ਹੈਗਾ। ਕਿਊਬਿਕ ਦੀ ਗਵਰਨਮੈਂਟ ਨੂੰ ਸਿਰਫ $15,000 ਹੀ ਚਾਹੀਦੇ ਨੇ ਲਿਵਿੰਗ ਐਕਸਪੈਂਸਿਸ ਦੇ ਤੌਰ 'ਤੇ, ਔਰ ਉਹਦੇ ਨਾਲ ਹੀ ਉਹ ਤੁਹਾਡੀ ਜੋ ਵੀ ਉਹਦੀ ਰਿਕੁਆਇਰਮੈਂਟ ਹੈਗੀ ਹੈ ਲਿਵਿੰਗ ਐਕਸਪੈਂਸਿਸ ਦੀ, ਤੁਸੀਂ ਉਹ ਪੂਰੀ ਕਰਦੇ ਹੋ। ਸੋ $15,000 ਦੇ ਕੇ ਵੀ ਤੁਸੀਂ ਕਿਊਬਿਕ ਜਾ ਸਕਦੇ ਹੋ, ਬਟ ਫਾਈਲ ਤੁਹਾਡੀ SDS ਦੇ ਵਿੱਚ ਨਹੀਂ ਲੱਗੂਗੀ। ਕਾਫੀ ਕਾਲਜਸ ਨੇ ਸਾਡੇ ਕੋਲ ਕਿਊਬਿਕ ਦੇ ਵਿੱਚ ਜਿਹੜੇ ਅਸੀਂ ਰਿਪ੍ਰਜੈਂਟ ਕਰਦੇ ਹਾਂ, ਬਹੁਤ ਚੰਗੇ ਚੰਗੇ ਇੰਸਟੀਟਿਊਸ਼ਨਸ ਨੇ, ਪੜ੍ਹਾਈ ਦਾ ਸਟੈਂਡਰਡ ਬਹੁਤ ਚੰਗਾ ਵਾ, ਜੋਬ ਦੀਆਂ ਬਹੁਤ ਚੰਗੀਆਂ ਓਪਰਚੁਨਿਟੀਜ਼ ਨੇ ਕਿਊਬਿਕ 'ਚ, ਔਰ ਸਸਤਾ ਵੀ ਕਾਫੀ ਹੈ ਇਨ ਕੰਪੈਰੀਜ਼ਨ ਟੂ ਜੇ ਮੈਂ ਟੋਰਾਂਟੋ ਜਾਂ ਵੈਂਕੂਵਰ ਦੀ ਗੱਲ ਕਰਾਂ ਕਿਊਬਿਕ ਦੇ ਵਿੱਚ। ਪਰ ਜਿਹੜੀ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ ਕਿ ਅਗਰ ਤੁਹਾਡੇ 'ਚ ਇਹ ਮਾਦਾ ਹੈਗਾ ਵਾ ਕਿ ਤੁਸੀਂ ਫਰੈਂਚ ਦਾ ਐਗਜ਼ਾਮ ਕਲੀਅਰ ਕਰ ਸਕਦੇ ਹੋ ਵੀ B2 ਲੈਵਲ ਤੱਕ ਦਾ, ਅਤੇ ਉੱਥੇ ਫਿਰ ਹੀ ਤੁਸੀਂ ਜਾਣ ਦੀ ਸੋਚਿਓ। ਸਟੂਡੈਂਟ ਕਾਫੀ ਜਾਂਦੇ ਨੇ, ਅੱਜ ਵੀ ਸਾਡੇ ਸਟੂਡੈਂਟ ਕਾਫੀ ਜਾਂਦੇ ਨੇ,
ਔਰ ਅਟੈਸਟੇਸ਼ਨ ਲੈਟਰ ਦੀ ਗੱਲ ਕਰਾਂ ਤਾਂ CAQ ਅਗਰ ਤੁਸੀਂ ਕਰਵਾ ਲੈਂਦੇ ਹੋ ਉਹੀ ਤੁਹਾਡਾ ਅਟੈਸਟੇਸ਼ਨ ਲੈਟਰ ਦਾ ਕੰਮ ਕਰਦਾ ਵਾ, ਇਸ ਕਰਕੇ ਉੱਥੇ ਅਟੈਸਟੇਸ਼ਨ ਲੈਟਰ ਦਾ ਵੀ ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ। ਨਾਲ ਦੀ ਨਾਲ ਜਿਹੜਾ ਕੋਟਾ ਐਲੋਕੇਟ ਹੋਇਆ ਉਹ ਵੀ ਇਹਦੇ 'ਚ ਵੀ ਕੋਈ ਪ੍ਰੋਬਲਮ ਨਹੀਂ ਹੈਗੀ, ਕੁੱਕਰਾਂ ਨੂੰ ਜ਼ਿਆਦਾ ਹੀ ਕੋਟਾ ਐਲੋਕੇਟ ਹੋਇਆ ਜਿੰਨੇ ਕੁ ਇੰਟਰਨੈਸ਼ਨਲ ਸਟੂਡੈਂਟਸ ਹਰ ਸਾਲ ਕਿਊਬਿਕ ਦੇ ਕੋਲ ਜਾਂਦੇ ਨੇ। ਸੋ ਕਈ ਗੱਲਾਂ ਨੂੰ ਕਿਊਬਿਕ ਬਹੁਤ ਪੋਜ਼ਿਟਿਵ ਆ, ਜੋਬਸ ਦੀਆਂ ਚੰਗੀਆਂ ਓਪਰਚੁਨਿਟੀਜ਼ ਨੇ, ਪਾਰਟ ਟਾਈਮ ਜੋਬਸ ਅੱਜ ਵੀ ਕਾਫੀ ਅਵੇਲੇਬਲ ਨੇ, ਖਰਚਾ ਕਾਫੀ ਘੱਟ ਆ ਤੁਹਾਡਾ, ਲਿਵਿੰਗ ਐਕਸਪੈਂਸ, PR ਦੇ ਬਹੁਤ ਹੀ ਚੰਗੇ ਮੌਕੇ ਨੇ ਸਿਰਫ ਅਗਰ ਤੁਸੀਂ B2 ਲੈਵਲ ਦੀ ਫਰੈਂਚ ਕਰ ਲੈਂਦੇ ਹੋ, ਔਰ ਇੰਸਟੀਟਿਊਸ਼ਨਸ ਬਹੁਤ ਚੰਗੇ ਨੇ ਜਿੱਥੇ ਬਹੁਤ ਚੰਗੀ ਤੁਹਾਨੂੰ ਪੜ੍ਹਾਈ ਮਿਲਦੀ ਆ। ਬਟ ਇਹ ਗੱਲ ਦਾ ਜ਼ਰੂਰ ਤੁਹਾਨੂੰ ਖਿਆਲ ਰੱਖਣਾ ਪੈਣਾ ਵਾ ਕਿ ਤੁਸੀਂ ਜੇ ਤੁਹਾਡਾ ਫਰੈਂਚ ਦਾ B2 ਲੈਵਲ ਦਾ ਇਗਜ਼ਾਮ ਆ ਇਹ ਕਰਨਾ ਉੱਥੇ ਮੈਂਡੇਟਰੀ ਅੱਜ ਦੀ ਡੇਟ ਦੇ ਵਿੱਚ। ਕਿਊਬਿਕ ਬਾਰੇ ਕੋਈ ਇਨਫੋਰਮੇਸ਼ਨ ਹੋਰ ਲੈਣਾ ਚਾਹੁੰਦੇ ਹੋ, ਕਿਊਬਿਕ ਦੇ ਕਿਸੇ ਕਾਲਜ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਚਾਹੇ ਲਸਾਲ ਕਾਲਜ ਆ, ਟੈਬ ਕਾਲਜ ਆ, ਵੀਨੀਅਰ ਕਾਲਜ ਆ, ਹੋਰ ਵੀ ਕੁਛ ਇੰਸਟੀਟਿਊਸ਼ਨ ਸਾਡੇ ਕੋਲ ਹੈਗੇ ਨੇ ਅਤੇ ਜਿਹਨਾਂ ਕੋਲ ਵਰਕ ਪਰਮਿਟ ਦੀ ਫੈਸਿਲਿਟੀ ਹੈਗੀ ਆ, ਜ਼ਰੂਰ ਤੁਸੀਂ ਸਾਨੂੰ ਕੰਸਲਟ ਕਰ ਸਕਦੇ ਹੋ।